हाँ जी, सत श्री अकाल जी सारिਆਂ ਨੂੰ। मैं परमजीत कौर मुक्कर परमजीत किचन 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਣ ਲੱਗੀ ਹਾਂ ਖੰਘ ਲਈ ਦਵਾਈ। ਤੇ ਦਵਾਈਆਂ ਤਾਂ ਤੁਸੀਂ ਬਹੁਤ ਦੇਖੀਆਂ ਹੋਣੀਆਂ, ਪਰ ਸਪੈਸ਼ਲ ਆ। ਮੈਨੂੰ ਨਹੀਂ ਲੱਗਦਾ ਕਿਸੇ ਨੇ YouTube ਤੇ ਪਹਿਲਾਂ ਪਾਈ ਹੋਣੀ ਹੈ। ਤੇ ਇਹਦੇ ਲਈ ਲਈਆਂ ਮੈਂ 20 ਗ੍ਰਾਮ ਦਾਖ ਮਨੱਕਾ, 20 ਗ੍ਰਾਮ ਹੀ ਕਾਲਾ ਲੂਣ ਆ ਜੀ, ਤੇ 10 ਗ੍ਰਾਮ ਇਹ 'ਚ ਜਵੈਣ ਦਾ ਸੱਤ ਪੈਣਾ ਆ ਜੀ। ਜਵੈਣ ਦਾ, ਨਾ ਕਿ ਨਿੰਬੂ ਦਾ। ਇਹਦਾ ਖਾਸ ਧਿਆਨ ਰੱਖਣਾ ਆ। ਤੇ ਜਿਹੜੀ ਦਾਖ ਮਨੱਕਾ ਆ, ਇਹਨਾਂ ਚੋਂ ਆਪਾਂ ਜਿਹੜੇ ਸੀਡ ਆ ਸਾਰੇ ਵਿੱਚੋਂ ਪਹਿਲਾਂ ਕੱਢ ਲੈਣੇ ਆ। ਸਾਰੇ ਦਾਖ ਮਨੱਕਾਂ ਦੇ ਵਿੱਚੋਂ ਸੀਡ ਕੱਢ ਲਿਆ। ਤੇ ਜਿਹੜਾ ਜਮੈਨ ਦਾ ਸੱਤ ਆ, ਇਹ ਹੁਣ ਮੈਂ ਕੁੰਡੀ 'ਚ ਪਾ ਕੇ ਬਿਲਕੁਲ ਬਰੀਕ ਕਰਨਾ ਹੈ। ਹਾਂਜੀ, ਜਿਹੜਾ ਜਵੈਨ ਦਾ ਸੱਤ ਹੈ ਇਹ ਪੂਰਾ ਬਰੀਕ ਕਰ ਲਿਆ ਮੈਂ। ਤੇ ਇਹਨੂੰ ਸਾਰਾ ਵਿੱਚ ਮਿਕਸ ਕਰ ਲੈਣਾ। ਤੇ ਇਹ 'ਚ ਆਪਾਂ ਪਾਣੀ ਨਹੀਂ ਪਾਉਣਾ, ਇੱਦਾਂ ਹੀ ਮਲੀ ਜਾਣਾ ਆ। ਇਹ ਮਲਦੇ ਮਲਦੇ ਇੱਕਦਮ ਇਹਨੇ ਆਪਣੇ ਆਪ ਹੀ ਪਾਣੀ ਛੱਡ ਦੇਣਾ ਆ। ਜਿਹੜਾ ਜਵੈਨ ਦਾ ਸੱਤ ਆ, ਕਿਸੇ ਵੀ ਪੰਸਾਰੀ ਦੀ ਹੱਟੀ ਤੋਂ ਤੁਸੀਂ ਲੈ ਸਕਦੇ ਆ, ਮਿਲ ਜਾਂਦਾ ਆ। ਹਾਂਜੀ, ਇਹ ਮਲਦੇ ਮਲਦੇ ਹੌਲੀ ਹੌਲੀ ਇੱਦਾਂ ਹੀ ਤਿਆਰ ਹੋ ਜਾਣੀ ਹੈ। ਇਹ 'ਚ ਪਾਣੀ ਨਹੀਂ ਪਾਉਣਾਗਾ, ਬਸ ਇੱਦਾਂ ਹੀ ਤਿਆਰ ਹੋਣੀ ਆ। ਇਹ ਬਲਗਮ ਵਗੈਰਾ ਅੰਦਰ ਹੀ ਸਾਰੇ ਸੁਕਾ ਦਿੰਦੀ ਹੈ। ਬਲਗਮ ਤੋਂ, ਰੇਸ਼ੇ ਤੋਂ, ਬਹੁਤ ਹੀ ਜ਼ਿਆਦਾ ਵਧੀਆ ਦਵਾਈ ਹੈ ਇਹ। ਬਸ ਇਹ ਐਂ ਹੀ ਮਲੀ ਜਾਣਾ ਮੈਨੂੰ। ਤੁਸੀਂ ਦੇਖੋ ਇੱਕਦਮ ਬਣ ਜਾਣੀ ਵਧੀਆ। ਹਾਂਜੀ, ਜਿਹੜੀ ਮੇਰੀ ਦਵਾਈ ਆ ਇਹ ਬਣ ਕੇ ਹੋ ਗਈ ਤਿਆਰ। ਦੇਖੋ ਜੀ, ਬਿਲਕੁਲ ਕੋਈ ਪਾਣੀ ਨਹੀਂ ਪਾਇਆ, ਕੁਛ ਨਹੀਂ, ਸਿਰਫ 3 ਚੀਜ਼ਾਂ ਦੇ ਨਾਲ ਐਨ ਪੂਰਾ ਤਿਆਰ ਹੋ ਗਈ ਆ। ਤੇ ਹੁਣ ਆਪਾਂ ਬਿਲਕੁਲ ਛੋਟੀਆਂ ਛੋਟੀਆਂ ਦੀਆਂ ਗੋਲੀਆਂ ਵੱਟਣੀਆਂ। ਤੇ ਇਹ ਲੈਣੇ ਇੱਦਾਂ ਵੀ 2 ਸਵੇਰੇ 2 ਸ਼ਾਮ ਤੁਸੀਂ ਲੈ ਸਕਦੇ ਹੋ। ਖੰਘ ਤੁਹਾਡੀ ਬਿਲਕੁਲ ਠੀਕ ਹੋ ਜਾਣੀ ਆ। ਰੇਸ਼ਾ ਵਗੈਰਾ ਜਮਾ ਚੱਕਿਆ ਜਾਣਾ। ਆਹ ਦੇਖੋ ਕਿੰਨੀ ਸੋਹਣੀ ਐਨ ਸੌਫਟ ਤਿਆਰ ਹੋ ਗਈ। ਹੁਣ ਮੈਂ ਇਹਦੇ ਛੋਟੀ ਛੋਟੀ ਗੋਲੀਆਂ ਬਣਾਉਂਗੀ। ਤੁਸੀਂ ਇਦੋਂ ਭਾਵੇਂ ਛੋਟੀਆਂ ਵੀ ਰੱਖ ਸਕਦੇ ਹੋ, ਮਰਜ਼ੀ ਤੁਹਾਡੀ ਜਿੱਡੀ ਕੁ ਬਣਾਉਣੀਆਂ ਨੇ। ਹਾਂਜੀ, ਖੰਘ ਦੀ ਦਵਾਈ ਬਣ ਕੇ ਰੈਡੀ ਹੈ ਜੀ। ਇਹ ਦਵਾਈ ਕਈਆਂ ਦੇ ਹੀ ਕੰਮ ਆ ਸਕਦੀ ਆ। ਥੋੜ੍ਹੀ ਜਿਹੀ ਦਵਾਈ ਲੈਣ ਨਾਲ ਹੀ ਫਰਕ ਪੈ ਜਾਂਦਾ। 8-10 ਦਿਨ ਲਗਾਤਾਰ 2 ਗੋਲੀਆਂ ਸਵੇਰੇ 2 ਸ਼ਾਮ ਤੁਸੀਂ ਕੋਸੇ ਪੜਨਾ ਲੈ ਸਕਦੇ ਹੋ। ਤੇ ਖੰਘ ਬਿਲਕੁਲ ਠੀਕ ਹੋ ਜਾਂਦੀ ਹੈ ਜੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। ਥੈਂਕ ਯੂ ਵੈਰੀ ਮੱਚ।